ਹਾਜੀ ਮਿੱਤਰੋ ਪਹੁੰਚ ਕੇ ਕਹਿੰਦੇ ਆ ਫਿਰਦੇ ਬਈ ਤੁਹਾਡੇ ਨਾਲ ਦੇ ਇੰਟਰ ਫਰੂਟ ਕੈਸੀ ਜੀ ਬਲਾ ਬਈ ਕੱਛੇ ਕਰਕੇ ਨਹੀਂ ਲਏ ਅਸੀਂ ਉਹ ਛੱਡ ਕੱਛਾ ਇਹ ਤਾਂ ਮੇਰੇ ਹੈਲੋ ਹੈਲੋ ਹਾਂਜੀ ਜੀ ਕੀ ਹਾਲ ਚਾਲ ਦੋਸਤੋ ਤੋ ਠੀਕ ਠਾਕ ਜੋ ਇੱਧਰ ਚੱਕ ਇੱਕ ਵਾਰੀ ਹੈਲੋ ਹੈਲੋ ਹਾਂਜੀ ਜੀ ਕੀ ਹਾਲ ਚਾਲ ਦੋਸਤੋ ਤੋ ਹੈਲੋ ਦੋਸਤੋ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਹੋਪ ਕਰਦਾ ਸਾਰੇ ਵਧੀਆ ਹੋਵੇ ਤੇ ਮੈਂ ਵੀ ਇੱਥੇ ਵਧੀਆ ਠੀਕ ਠਾਕ ਤੇ ਅੱਜ ਹੈਗਾ ਅਗਲਾ ਦਿਨ ਤੇ ਅੱਜ ਚੱਲਦੇ ਆਪਾਂ ਜੋ ਵੀ ਕਰਾਂਗੇ ਉਹੀ ਗੱਲ ਫਿਰ ਦਿਖਾਵਾਂਗੇ ਤੇ ਫਿਲਹਾਲ ਕਟਿੰਗ ਕਰਾ ਕੇ ਆਉਂਦੇ ਹਾਂ ਚੱਲਦੇ ਹਾਂ ਤੇ ਕਰਦੇ ਹਾਂ ਵਲੌਗ ਨੂੰ ਸਟਾਰਟ ਤੇ ਵੀਡੀਓ ਨੂੰ ਲਾਈਕ ਕਰ ਦਿਓ ਕਮੈਂਟ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਇੱਥੇ ਇੰਸਟਾ ਦੀ ਆਈਡੀ ਆਈਡੀ ਜਾ ਕੇ ਫੋਲੋ ਕਰ ਲਓ ਸਨੈਪਚੈਟ ਦੀ ਵੀ ਪਾ ਦਿੱਤੀ ਇੱਥੇ ਵੀ ਐਡ ਕਰ ਲਓ ਇੱਥੇ ਵੀ ਘੈਂਟ ਘੈਂਟ ਕੰਟੈਂਟ ਆਉਂਦਾ ਰਹਿੰਦਾ ਮਤਲਬ ਫਨੀ ਫਨੀ ਸਟੋਰੀਆਂ ਤੇ ਇੱਥੇ ਜਾ ਕੇ ਵੀ ਐਡ ਕਰ ਲਓ ਬਾਕੀ ਕਰਦੇ ਹਾਂ ਵਲੌਗ ਨੂੰ ਸਟਾਰਟ ਆ ਤਾਂ ਲਿਆ ਕਰ ਇੱਕ ਵੱਜ ਗਿਆ ਤੇ ਤੂੰ ਉੱਠਿਆ ਹੀ ਨਹੀਂ ਚਲੋ ਜੀ ਚੱਲਦੇ ਆਪਾਂ ਕਟਿੰਗ ਕਰਾਉਣ ਵਾਰੀ ਆਪਣੀ ਲੱਗੀ ਹੋਈ ਹੈ ਇਹ ਵੀ ਸਹੀ ਕਰਾਉਣੀ ਹੈ ਕੋਈ ਹੈਗਾ ਜਾਣ ਪਛਾਣ ਵਾਲਾ ਜਿਹਨੂੰ ਆਪਾਂ ਸਹੀ ਕਰਾ ਲਈਏ ਅੱਜ ਹੀ ਕਰਾ ਕੇ ਲੈਣੀ ਸਹੀ ਯਾਰ ਅਤੇ ਚੱਲਦੇ ਬਾਬੇ ਯਾਰ ਸਲੂਨ 'ਤੇ ਉੱਥੇ ਕਟਿੰਗ ਕਰਾਉਂਦੇ ਬਾਕੀ ਕੀ ਹਾਲ ਹੈ ਓਕੇ ਹੈ ਪੂਰੀ ਓਕੇ ਆ ਰਿਪੋਰਟ ਜੱਟ ਦੀ ਠੀਕ ਹੈ ਰਾਤ ਹਨੇਰੀ ਆਈ ਸੀ ਤੁਸੀਂ ਸਾਰਾ ਦੇਖ ਲਿਆ ਵਾਲ ਮਿੱਟੀ 'ਚ ਭਰ ਚੁੱਕੇ ਸੀਗੇ ਪੂਰੇ ਹੀ ਅਤੇ ਹਾਂਜੀ ਚਲੋ ਕਰਦੇ ਹਾਂ ਅੱਗੇ ਜਾ ਕੇ ਸ਼ੁਰੂ ਕੀ ਕਰ ਰਿਹਾ ਦੱਸ ਦੇ ਯਾਰ ਲੈ ਸੋਰੀ ਦੀ ਕੀ ਕਰਨਾ ਯਾਰ ਕੈਮਰਾ ਕੌਨਸ਼ੀਅਸ ਹੈਗਾ ਇਹ ਆਪਣਾ ਭਰਾ ਹੈ ਵੀ ਛੋਟਾ ਛੋਟਾ ਕਿ ਵੱਡਾ ਵੀ ਛੋਟਾ ਛੋਟਾ ਵੀ ਛੋਟਾ ਹੀ ਹੈ ਨਾ ਹਾਂਜੀ ਅਤੇ ਹੁਣ ਕਰਾ ਰਿਹਾ ਆਪਾਂ ਕਟਿੰਗ ਇਹਨੇ ਨਹੀਂ ਕਰਨੀ ਕਟਿੰਗ ਕਿਹੜਾ ਕਰੂਗਾ ਬੜਾ ਔਖਾ ਯਾਰ ਪਾਣੀ ਚ ਨਾ ਜਮਾ 5-10 ਦੀ ਸਪੀਡ ਤੇ ਟਪਾਉਣਾ ਪੈਂਦਾ ਚਿੱਟਾ ਮੂਹਰੇ ਮਾਰਦਾ ਪੂਰਾ ਟਾਇਰ ਚਿੱਟੇ ਸੋਰੀ ਚਿੱਟਾ ਨੀ ਚਿੱਟੇ ਹੋਰ ਗਿਆਨੀ ਜੀ ਹੈਲੋ ਇੱਧਰ ਚੱਕ ਇੱਕ ਵਾਰੀ ਹੈਲੋ ਹੈਲੋ ਹਾਂਜੀ ਜੀ ਕੀ ਹਾਲ ਚਾਲ ਦੋਸਤੋ ਤੋ ਠੀਕ ਠਾਕ ਜੋ ਹਾਂਜੀ ਆ ਜੋ ਗਿਆਨੀ ਆ ਵੇਖਿਆ ਸੀ ਕੱਲ ਯੋ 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 ਛੱਪੜ ਗੈਂਗ ਜੀ ਦਾ ਸੱਪੜ ਗੈਂਗ ਯੋ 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 ਇਹ ਸੱਪੜ ਗੈਂਗ ਹਾਂਜੀ ਮਿੱਤਰੋ ਤੇ ਚੱਲਦੇ ਬਾਬੇ ਫੇਰ ਤੋਂ ਕੈਫੇ ਤੇ ਕਿਉਂਕਿ ਸਾਡਾ ਟਿਕਾਣਾ ਹੀ ਉਹ ਹੈ ਉਹ ਦੁਆ ਜਿਹੜੀ ਕੁੜੀ ਲੈ ਕੇ ਆਵਾਂਗੇ ਜੀਤ ਰੋਡ ਤੇ ਨਿੱਕ ਮਾਰਾਂਗੇ ਆਪਾਂ ਹੁਣ ਮਿੱਤਰ ਗੁੱਟ ਮਾਰਦੇ ਫਿਰ ਕੋਈ ਚੱਕਰ ਨੀ ਨਾ ਪੁਲਿਸ ਤਾਂ ਕਰਕੇ ਹੂਟਰ ਮਾਰ ਦਿੰਦੇ ਅਸੀਂ ਉਹ ਐਂਬੂਲੈਂਸ ਲਿਆ ਚਾਰ ਲੋ ਆਏ ਕਹਾ ਕੇ ਚਾਰ ਲੋ ਆਏ ਬਾਬੇ ਤੇ ਚੱਲਦੇ ਹੁਣ ਕੋਈ ਕੈਫੇ ਤੇ
ਕੀ ਦੋਸਤੋ ਯਾਰੇ ਨਾ ਇਹਨਾਂ ਦੇ ਕੈਫੇ ਤੇ ਉਹ ਅੱਗੇ 50 ਕੰਮ ਲੈਣ ਭੇਜ ਦਿੰਦੇ ਇਹਨਾਂ ਨੂੰ ਮਾੜੇ ਜਿਹੇ ਠੀਕ ਹੀ ਹੁਣ ਦੱਸੋ ਇਹਨਾਂ ਦੀਆਂ ਡਿਲੀਵਰੀਆਂ ਨਹੀਂ ਮੁੱਕਦੀਆਂ ਫਿਰ ਹੁਣ ਇਹਨਾਂ ਨੂੰ ਠੰਡਾ ਪੈਣਾ ਪਊਗਾ ਸਾਨੂੰ ਹਾਂਜੀ ਭਾਵੇਂ ਪੈਸੇ ਵੀ ਇਹੀ ਦੇਣਗੇ ਪੈਸੇ ਵੀ ਆਹੀ ਦਊਗਾ ਨਾਲੇ ਕਦੇ ਉੱਥੇ ਦਈਏ ਜਦੋਂ ਵੱਡੇ ਭਰਾ ਬੈਠੇ ਆ ਮਸਕਾ ਜਿਹਾ ਤਾਂ ਮਾਰਨਾ ਹੀ ਪੈਣਾ ਫਿਰ ਹੀ ਪਏਗਾ ਠੰਡ ਪਾ ਪੀਣ ਤੋਂ ਬਾਅਦ ਆ ਗਏ ਯਾਰ ਹੁਣ ਏਟੀਐਮ ਮਾਇਆ ਜਮ੍ਹਾਂ ਕਰਾਂ ਟ੍ਰਾਂਜੈਕਸ਼ਨ ਨੰਬਰ ਗਾਇਜ਼ ਹਮ ਪੂੰਡੀ ਪੇ ਆਏ ਥੇ ਤੇ ਗਾਇਜ਼ ਕਰਜ਼ਾ ਕੁਰਜ਼ਾ ਸਾਰਾ ਬੋਲ ਕੁਛ ਬੱਬੇ ਮੈਨੂੰ ਕਹਿ ਦਿੰਦੇ ਵਲੌਗ ਸ਼ੁਰੂ ਕਰਕੇ ਤਾਂ ਕਰਦਾ ਤਾਂ ਬੋਲਦਾ ਕਿਉਂ ਨਹੀਂ ਤੂੰ ਵਿਆਹ ਵਾਲੇ ਵਾਂਗੂ ਹਾਂਜੀ ਬਾਬੇ ਮੈਂ ਤਾਂ ਨੋਟ ਹੀ ਹੁਣ ਕੀਤਾ ਟੀ ਸ਼ਰਟ ਦੇ ਨਾਲ ਦੀ ਸਕੂਟਰੀ ਦੇ ਨਾਲ ਦੀ ਟੀ ਸ਼ਰਟ ਪਾਈ ਬੈਠਾ ਹੋਵੇ ਇਹ ਨਾਲ ਦੋ ਦਿੱਤੀ ਸੀ ਫ੍ਰੀ ਆਈ ਸੀ ਫ੍ਰੀ ਆਈ ਸੀਗੀ ਵੈਸੇ ਸੱਚੀ ਫ੍ਰੀ ਆਈ ਸੀ ਸ਼ਰਟ ਯੂ ਨੋ ਯੂ ਨੋ ਸ਼ਰਟ ਸੋਹਣੀ ਲੱਗੀ ਸੀ ਫਿਰ ਅਸੀਂ ਇਹ ਵੀ ਇਹ ਟੀ ਸ਼ਰਟ ਹੈ ਜੋ ਵੀ ਆ ਇਹ ਟੀ ਸ਼ਰਟ ਦੀ ਪਸੰਦ ਵੀ ਮੈਨੂੰ ਵੀ ਬਹੁਤ ਆਈ ਸੀ ਇਹ ਤਾਂ ਯਾਰ ਦੇਖ ਠੀਕ ਠਾਕ ਜੋ ਹਾਂਜੀ ਆ ਜੋ ਠੀਕ ਜੋ ਸੋਨੂ ਸੀ ਤੁਹਾਡਾ ਹੀ ਆਨਸਰ ਵਾਲਾ ਰੱਖਿਆ ਹਾਂਜੀ ਦੋਸਤੋ ਠੀਕ ਠਾਕ ਜੋ ਮਰਜ਼ੀ ਕਰਨਾ ਨੀ ਵੰਜ ਵੀ ਤਾਂ ਬਰਾਬਰ ਕੱਢਾਂਗੇ ਰੱਖ ਕੇ ਤਾਂ ਭਰੋਸਾ ਹੀ ਨਹੀਂ ਅਸੀਂ ਵੀ ਤਾਂ ਰਹਿੰਦੇ ਤਾਂ ਵੰਜ ਬਰਾਬਰ ਕੱਢਾਂਗੇ ਨੀ ਸਾਨੂੰ ਵੀ ਤਾਂ ਰੱਖਣਾ ਪੈਂਦਾ ਨੀ ਪਿਆਰ ਜਿਹਾ ਨੀ ਵੰਜ ਵੀ ਬਰਾਬਰ ਕੱਢਾਂਗੇ ਤੇ ਬਾਬੇ ਜਿਹੜਾ ਪਿਛਲਾ ਵਲੌਗ ਸੋਰੀ ਪਹਿਲਾਂ ਵਾਲੇ ਕਲਿੱਪਾਂ ਦੋ ਦਿਨ ਦੇ ਪਹਿਲਾਂ ਸੀ ਉਹ ਤੋਂ ਬਾਅਦ ਵਲੌਗ ਹੀ ਨੇ ਬਣਾਇਆ ਸ਼ਾਹ ਹੋਣਾ ਨੇ ਤੇ ਦੁਬਾਰਾ ਬਣਾ ਰਹੇ ਅੱਜ ਹੁਣ ਚੱਲੇ ਹਾਂ ਸਵੇਰ ਦਾ ਟਾਈਮ ਹੋ ਗਿਆ 10:30 ਦੇ ਨੇੜੇ 10 ਵਜੇ ਦਾ ਫੋਨ ਆਇਆ ਵਾ ਦੋਸਤਾਂ ਦਾ ਸਵਿਮਿੰਗ ਪੂਲ ਲਈ ਉਹ ਸਾਲੇ ਵੜਪੁਰ ਗਏ ਹੋਣਗੇ ਸਾਡਾ ਟਾਈਮ ਹੈਂ ਅਤੇ ਉਹ ਆਪਣਾ ਟਾਈਮ ਖਰਾਬ ਹੋ ਰਿਹਾ ਉਹ ਸਵਿਮਿੰਗ ਪੂਲ 'ਚ ਬੜੇ ਹੋਏ ਹੈ ਆਪਣੇ ਪੈਸੇ ਗਏ ਹੋਏ ਆ ਅਤੇ ਠੀਕ ਹੈ ਕੀ ਸਾਲਿਆ ਪੈਸੇ ਤਾਂ ਉਹਨਾਂ ਨੇ ਭਰਤੇ ਉਹਨਾਂ ਨੂੰ ਦੇਣੇ ਆ ਫੇਰ ਠੀਕ ਹੈ ਨਹੀਂ ਉਹਨਾਂ ਨੂੰ ਦੇਣੇ ਆ ਜਾ ਕੇ ਮੈਂ ਉਹਨਾਂ ਦੀ ਕਿਹੜਾ ਮਨੀ ਨਾਲ ਪਿੱਠ ਲੱਗਦੀ ਹੈ ਅਤੇ ਬਈ ਟਾਈਮ ਵੇਸਟ ਹੋ ਰਿਹਾ ਸਾਡਾ ਹੁਣ ਛੇਤੀ ਖਿੱਚੀਏ ਮਾੜਾ ਜਿਹਾ ਜਾਈਏ ਹਾਲ ਤਾਂ ਮੱਲੇ 'ਚ ਹੀ ਹੈ ਮੱਲ 10-15 ਮਿੰਟ ਦਾ ਰਸਤਾ ਹਜੇ ਅਤੇ ਮਿਲਦਾ ਉੱਥੇ ਜਾ ਕੇ ਹਾਂਜੀ ਮਿੱਤਰੋ ਪਹੁੰਚ ਕੇ ਕਹਿੰਦੇ ਆ ਫਿਰਦੇ ਬਈ ਤੁਹਾਡੇ ਨਾਲ ਦੇ ਕਮਲ ਇਹਨੂੰ ਡਬੋਤੀ ਰੁਕੀ ਨੂੰ ਡਬੋਏਗਾ ਹੁਣ ਵਲੌਗ ਬਣ ਰਿਹਾ ਹੁਣ ਤਾਂ
ਹੀ ਨੀ ਲੋਟ ਆਉਂਦਾ ਓਏ ਤੂੰ ਕੱਲੇ ਜੁਗਾ ਵੀ ਤਾਂ ਹੋ ਚਲੋ ਚੱਲੀਏ ਯਾਰ ਬਾਈ ਸਾਡਾ ਟਾਈਮ ਵੇਸਟ ਹੋ ਰਿਹਾ ਸੀ ਵੀ ਅੰਦਰ ਵੜੀਏ ਜਾ ਕੇ ਤੇ ਬਾਅਦ ਚ ਥੋੜਾ ਜਿਹਾ ਗਿੱਲੇ ਗੁੱਲੇ ਹੋ ਕੇ ਫਿਰ ਉਦੋਂ ਬਾਅਦ ਵਲੌਗ ਬਣਾਉਂਦੇ ਹਾਂ ਹਾਂਜੀ ਬਾਈ ਫੜ ਲਿਆ ਸਾਰਿਆਂ ਨੇ ਮੋਟਾ ਫੜ ਲਿਆ ਮੋਟਾ ਫੜ ਲਿਆ ਉਹ ਯਾਰ ਫੇਲ ਹੋ ਗਿਆ ਯਾਰ ਡਿਊਟੀ ਚੰਗੀ ਲੱਗੀ ਹੈ ਕਹਿੰਦੀ ਓਏ ਆਹ ਡਿਊਟੀ ਚੰਗੀ ਲੱਗੀ ਹੈ ਖੰਗਲ ਲਾਤਾ ਓਏ ਹਾਂਜੀ ਮਿੱਤਰੋ ਸਵਿਮਿੰਗ ਪੂਲ ਤੋਂ ਨਹਾ ਕੇ ਰਸਤੇ ਛਬੀਲ ਟੱਕਰ ਗਈ ਸੀ ਛਬੀਲ ਪੀਤੇ ਛਬੀਲ ਦੇ ਦੋ ਗਲਾਸ ਕਿੰਨੇ ਗਲਾਸ ਪੀ ਲਏ ਹੈ ਕਿੰਨੇ ਗਲਾਸ ਪੀ ਆਇਆ ਜਿਹੜੀ ਗੱਲਾਂ ਇਹ ਇਸ ਵਾਰ ਸਿਰਫ ਪੰਜਾਬ ਚ ਹੀ ਲੱਭਣਗੇ ਹੋਰ ਕਿਤੇ ਨੀ ਲੱਭਦੇ ਕਿਉਂ ਮੋਟੇ ਯਾਰ ਹੈ ਸਵਾਦ ਤਾਂ ਬਈ ਜਿੱਥੇ ਮਰਜ਼ੀ ਚੱਲ ਜਾਵੇ ਇਹਦਾ ਸਵਾਦ ਨਹੀਂ ਆਉਣਾ ਕਿਤੇ ਬਾਕੀ ਹੁਣ ਐ ਕਰਾਂਗੇ ਰਸਤੇ ਸ਼ਬੀਰ ਹੋਰ ਮਿਲਕੀ ਹੋਰ ਪੀਵਾਂਗੇ ਐਤਕੀ ਬਲੌਗ ਬਣਾਉਣਾ ਮੈਂਗੋ ਸ਼ੇਕ ਫੋਨ ਕਰਦਾ ਕਰਦੇ ਇੱਥੇ ਕਿਤੇ ਨੇੜੇ ਹੋਵੇ ਅੱਛਾ ਸੀਰ ਆਪਾਂ ਜਿਹੜਾ ਪੜ੍ਹਨਾ ਬਈ ਫੋਨ ਲਾ ਦਿਆ ਜਿੱਥੇ ਲੱਗੇ ਲੁੱਗੇ ਹੋਵੇ ਆ ਜਾਂਗੇ ਕੋਈ ਚੱਕਰ ਨੀ ਜੋ ਗਿਆ ਨੀ ਪਹਿਲਾਂ ਹੀ ਲੰਗਰ ਪਾਰਟੀ ਹੈਗੀ ਹੈ ਚੱਕ ਕੇ ਲਓ ਜੀ ਚੱਲ ਫਿਰ ਬਾਏ ਬਾਏ ਕਰਦੇ ਫਿਰ ਅੱਜ ਸਾਡਾ ਝੋਟਾ ਘਰੇ ਖੜਾ ਹਾਂ ਸਪਲੈਂਡਰ ਘਰੇ ਖੜਾ ਸੀ ਜਾਣ ਕੇ ਨਿਕਾਏ ਬਈ ਕੱਛੇ ਕਰਕੇ ਨੀ ਲਏ ਅਸੀਂ ਉਹ ਛੱਡ ਕੱਛਾ ਇਹ ਤਾਂ ਮੇਰੇ ਲਈ ਤੌਲੀਆ ਹੀ ਹੈ ਤੇਰਾ ਕੱਛਾ ਮੇਰਾ ਤੌਲੀਆ ਲਿਆਨਾ ਵੀ ਫੁੱਲਾਂ ਵਾਲਾ ਤੂੰ ਵੇ ਉਹ ਛੱਡ ਇਹਦਾ ਕੱਛਾ ਤੇ ਮੇਰੀ ਤਰਪਾਲ ਇੱਕ ਬਰਾਬਰ ਹੋ ਕਲੈਕਸ਼ਨ ਬਹੁਤ ਤਗੜੀ ਆ ਗਰੰਟੀ ਦਿੰਦੇ ਕੱਛਿਆ ਦੀ ਓਏ ਡਰਦੇ ਡਰਦੇ ਚਲੋ ਬਈ ਤੁਰੇ ਖਾਏਗਾ ਏ ਹੈ ਰਾਜਾ ਬਾਬੂ ਭਟੂਰੇ ਖਾਊਗਾ ਸੁੰਦਰ ਲਾਲ ਸੁੰਦਰ ਲਾਲ ਜੀ ਲਪਾਈ
ਭਟੂਰੇ ਖਾਨ ਆਏ ਸੀਗੇ, ਮੈਂ ਕਿਹਾ ਦੱਸ ਦੇ ਸ਼ਰੀਕ ਸਾਹਿਬ ਜੀ ਵਿਨੋਦ ਕਚੋਰੀ ਵਾਲਾ, ਬਠਿੰਡਾ ਸਭ ਤੋਂ ਫੇਮਸ ਕਚੋਰੀ ਵਾਲਾ, ਅਤੇ ਇੱਥੋਂ ਅਸੀਂ ਕਚੋਰੀ ਨਹੀਂ ਖਾ ਰਹੇ, ਭਟੂਰੇ ਖਾਵਾਂਗੇ, ਭਟੂਰੇ ਇਹਦੇ ਨਾਲ ਪੇਟ ਵੀ ਭਰਦਾ। ਜ਼ਿਆਦਾ ਹੀ ਪਵਾਲਿਆ ਕਰੋ ਆਪਦਾ, ਵਾਈਫਾਈ ਦਾ ਪਾਸਵਰਡ ਪੁੱਟਦਾ ਬਾਈ ਬਾਈ ਇਹ ਡਿਪਰੈਸ਼ਨ 'ਚ ਕਿਉਂ ਹੋਏ, ਡਿਪਰੈਸ਼ਨ 'ਚ ਕਿਉਂ ਹੋਏ? ਅੱਛਾ ਤੂੰ ਸਾਲਿਆ ਮਾਈ ਇਹਨਾਂ ਲਈ ਗੱਲਾਂ ਮਾਰਦਾ, ਜੋ ਮਰਜ਼ੀ ਬਈ ਤੂੰ ਇਹ ਇਹਨਾਂ ਲਈ ਗੱਲਾਂ ਮਾਰਦਾ, ਕੁੜੀ ਦਾ ਹੈ ਨਹੀਂ ਕਰਾ ਦੋ ਕੁੜੀ ਦਾ ਸੈੱਟ ਦੇਖ ਲਾ, ਨੋਨ ਸੈਂਸ ਜਮਾ ਨਹੀਂ ਓਏ, ਇਹਦੇ ਅਰਗੜੇ ਲੱਗ ਰਿਹਾ ਬਈ ਸੇਮ ਹੀ ਲੱਗ ਰਹੀ ਸੈੱਟ ਦੀ ਦੇ ਦੋ ਭਟੂਰੇ, ਪਾਣੀ ਨਿਕਲ ਰਿਹਾ ਤੂੰ ਬਾਅਦ ਚ ਪੀ ਖਾਈ, ਇਹਨੂੰ ਪਹਿਲਾਂ ਦੇ ਯਾਰ। ਖਾਓ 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 ਜਲਦੀ ਖਾ ਕੇ ਦਿਖਾ ਇੱਕ ਟੇਸਟ ਰਿਵਿਊ। ਨਹੀਂ ਯਾਰ ਮੈਂ ਆਪੇ ਕਰ ਲੂੰਗਾ, ਐਂ ਕਰ ਕੇ ਤੂੰ ਹੁਣ ਐਂ ਕਰੂਗਾ ਨਾ ਅਨਮੋਲ, ਤੂੰ ਕਰਦਾ ਹੁੰਦਾ ਮੈਂ ਕਿਉਂ ਕਰਦਾ ਹੁੰਦਾ ਤੇਰੀ ਯਾਰ। ਯਾਰ ਜਲਦੀ ਕਰ ਖਾ ਕੇ ਤਾਂ ਦਿਖਾ, ਗੈਨੀ ਗੈਨੀ ਲਾ ਦੇ ਗੈਨੀ ਨੂੰ ਪਾਲੀ ਦੇ ਖਾ ਗਾ ਦੇ ਲਾ ਖਾ ਇਹ ਯਾਰ ਖਾ ਮੇਰੇ ਸਾਥ ਤੋਂ ਆ ਰਿਹਾ ਪੈ ਕਰ ਦੋ ਮੇਰੇ ਵੀ ਆ ਗਏ। ਲਓ ਜੀ ਚੰਡੀਗੜ੍ਹ ਆ ਗਏ ਇੱਕ ਦਿਨਾਂ 'ਚ ਹੀ, ਭਾਈ ਚੰਡੀਗੜ੍ਹ ਨਹੀਂ ਹੈਗਾ ਮਜ਼ਾਕ ਕਰ ਰਹੇ ਹਾਂ, ਇਹ ਸਾਡਾ ਹੈਗਾ ਪਾਵਰ ਹਾਊਸ ਰੋਡ, ਝੋਟਾ ਫੇਰ ਆ ਗਿਆ, ਬਹੁਤ ਹੀ ਔਖਾ ਲਿਆਤਾ ਇੱਥੋਂ ਤੱਕ ਬਚਾ ਬਚਾ, ਅਤੇ ਫਿਲਹਾਲ ਗੇੜਿਆਂ ਦਾ ਟਾਈਮ ਹੈ, ਗੇੜੇ ਲਾ ਰਹੇ ਹਾਂ ਅਤੇ ਚਲੋ ਵੀ ਕਿਆ ਫਿਰ। ਹਾਂਜੀ ਹੋਰ ਸੁਣਾ ਬਈ ਕੀ ਹਾਲ ਚਾਲ ਹੈ, ਸਹੇਲੀ ਠੀਕ ਹੈ? ਓਕੇ ਹੈ ਸਾਰਿਆਂ ਨਾਲ ਕੇ ਤੇਰੇ ਨਾਲ ਠੀਕ ਹੈ ਬਾਈ। ਆਹ ਦੇਖੋ ਹੁਣ ਚੱਲੇ ਅਸੀਂ ਅਜੀਤ ਰੋਡ ਪਰ, ਉੱਥੇ ਪੁਲਿਸ ਵਾਲੇ ਖੜੇ ਹੈ, ਬਹੁਤ ਹੀ ਔਖਾ ਮੋੜਿਆ ਅਸੀਂ ਉੱਥੋਂ, ਇੱਕ ਮਿੰਟ ਲੈ ਵੀ ਮਿੱਤਰਾ ਹੈ ਇੱਕ ਪੀਜ਼ਾ ਹੋਰ ਕਿੱਥੇ ਨਾਲ ਪਾਸਤਾ ਭਾਈ, ਇਹ ਤਾਂ ਬਈ ਆਰਡਰ ਹੈ ਡਿਲੀਵਰ ਤੇ ਬਾਬੇ ਬਸ ਆਹੀ ਸੀ ਸਾਡਾ ਵਲੌਗ, ਇੱਥੇ ਐਂਡ ਕਰਦੇ ਆਪਾਂ, ਤੇ ਲਾਈਕ ਕਮੈਂਟ ਸ਼ੇਅਰ ਚੈਨਲ ਨੂੰ ਕਰ ਦੋ, ਕੀ ਕਰ ਦੋ ਹੈ ਸਬਸਕ੍ਰਾਈਬ ਕਰ ਦੋ ਠੀਕ ਹੈ ਗਿਆਨੀ ਦੇ ਕਹਿਣ ਦਾ, ਪਹਿਲਾਂ ਤਾਂ ਗਿਆਨੀ ਦਾ ਜਵਾਨ ਹੀ ਅੜ ਗਈ ਸੀ ਸਬਸਕ੍ਰਾਈਬ ਬੋਲਣ ਵਾਲੇ। ਹਾਂਜੀ ਮਿੱਤਰੋ ਅਤੇ ਸਬਸਕ੍ਰਾਈਬ ਕਰ ਦਿਓ, ਬਾਕੀ ਅਗਲਾ ਵਲੌਗ ਕੱਲ੍ਹ ਨੂੰ ਬਣਾਵਾਂਗੇ, ਕੋਈ ਚੈਲੇਂਜ ਕਰਾਂਗੇ ਕੱਲ੍ਹ ਨੂੰ, ਦੇਖਦੇ ਹਾਂ ਸੋਚ ਵਿਚਾਰ ਕਰਕੇ। ਹਾਂਜੀ ਓਕੇ ਬਾਏ ਬਾਏ ਕਰਦੇ, ਆਪਦੇ ਫੈਨਸ ਨੂੰ ਬਾਏ ਬਾਏ ਕਰਦੇ।
ਸਫਲ ਗੈਂਗ ਸਫਲ ਗੈਂਗ ਹੁਣ ਤੇਰਾ ਫੇਰ ਮੀਮ ਲਾਉਂਗਾ ਇੱਥੇ ਮੈਂ ਕੋਈ ਨਾ ਚੱਲੂਗਾ ਬਾਈ ਆਪਦੇ ਫੈਨਸ ਨੂੰ ਕੀ ਕਹਿਣਾ ਚਾਹੇਗਾ ਕਹਿ ਲਵ ਯੂ ਟੇਕ ਕੇਅਰ ਚਲੋ ਠੀਕ ਹੈ ਆਪੇ ਬਾਏ ਬਾਏ